ਜੀ ਵਾਹ ਕਿਆ ਹੀ ਬਾਤ ਹੈ ਜੀ ਗੋਡ ਬlesਸ ਸੋ ਜ਼ੋਰਦਾਰ ਤਾੜੀਆਂ ਜੀ ਰਿਤੂ ਲਈ ਥੈਂਕ ਯੂ ਅੱਜ ਦੇ ਮੁਕਾਬਲੇ ਦੀ ਆਖਰੀ ਪਰਫਾਰਮੈਂਸ ਸੀਗੀ ਤੇ ਸਾਰੇ ਜੱਜਸ ਨੂੰ ਖਿੱਚ ਲਿਆਂਦਾ ਜੀ ਆਪਣੇ ਵੱਲ ਕਿੱਟੂ ਬਾਜੀ ਵਧਾਈਆਂ ਤੁਹਾਨੂੰ ਵੀ ਕਿਉਂਕਿ ਤੁਸੀਂ ਤਿਆਰੀ ਕਰਾਉਨੇ ਹੋ ਜੀ ਤੇ ਅੱਜ ਬਹੁਤ ਬਹੁਤ ਸ਼ੁਕਰੀਆ ਜੀ ਤੇ ਮੁਕਾਬਲੇ ਦੀ ਖਾਸੀਅਤ ਬਣ ਚੁੱਕੀ ਹੈ ਜੀ ਇਸ ਵਕਤ ਤੱਕ ਥੈਂਕ ਯੂ ਸੋ ਮਚ ਪੁੱਤਰ ਮੈਂ ਤੈਨੂੰ ਇੱਕ ਗੱਲ ਸਮਝਾਉਂਗਾ ਧੀਆਂ ਸਿਰ ਦਾ ਤਾਜ ਹੁੰਦੀਆਂ ਨੇ ਪੈਰੀਂ ਹੱਥ ਨਹੀਂ ਲਾਉਣੇ ਕਦੇ ਠੀਕ ਹੈ ਯਾਦ ਰੱਖੀ ਮੇਰੀ ਗੱਲ ਇਹ ਸ਼ਾਬਾਸ਼ ਵਾਹ ਜੀ ਵਾਹ ਵਾਹ ਜੀ ਵਾਹ ਕੀ ਬਾਤ ਹੈ ਮੇਰੇ ਖਿਆਲ 'ਚ ਕਮੈਂਟਸ ਤਾਂ ਆਪਣੇ ਆਪ ਹੀ ਨੱਠਦੇ ਆ ਗਏ ਨੇ ਕੁਝ ਕਹਿਣਾ ਚਾਹੋਗੇ ਭਾਜੀ ਹਾਂਜੀ ਯਾਰ ਇਹਨੂੰ ਕਹਿੰਦੇ ਆ ਸੁਰ ਦਾ ਅਸਰ ਇਹ ਸੁਰ ਦਾ ਅਸਰ ਹੈ ਇਹ ਪਤਾ ਨਹੀਂ ਲੱਗਦਾ ਕਿੱਥੋਂ ਆਵਾਜ਼ ਕੱਢਦੀ ਆ ਇੰਨੀ ਫੀਲ ਨਾਲ ਗਾਇਆ ਇੰਨਾ ਅਸਰ ਕੀਤਾ ਔਰ ਅਸੀਂ ਮਜਬੂਰ ਹੋ ਗਏ ਉੱਥੋਂ ਉੱਠ ਕੇ ਇੱਧਰ ਆਉਣ ਲਈ ਸੋ ਬੇਚਾ ਬੇਟਾ ਤੇਰੇ 'ਤੇ ਬਹੁਤ ਮਾਲਕ ਦੀ ਕਿਰਪਾ ਆ ਅਸੀਂ ਦੁਆ ਕਰਦੇ ਹਾਂ ਸਾਰੇ ਭਰਾ ਕਿ ਮਾਲਕ ਇੱਦਾਂ ਤੇਰੇ 'ਤੇ ਕਿਰਪਾ ਬਣਾਈ ਰੱਖੇ ਤੁਹਾਨੂੰ ਹੋਰ ਸੁਰ ਕਲਾਮ ਬਖਸ਼ ਸਾਡੀਆਂ ਦੁਆਵਾਂ ਜੀ ਮੇਰੇ ਫਾਦਰ ਸਾਹਿਬ ਮੈਨੂੰ ਹਮੇਸ਼ਾ ਇਹ ਕਹਿੰਦੇ ਬੇਟੇ ਜੇ ਪਹਿਲੋਂ ਗਾਉਣਾ ਤਾਂ ਐਸਾ ਗਾਓ ਕਿ ਜਿਹੜਾ ਬਾਅਦ 'ਚ ਗਾਉਣ ਵਾਲਾ ਉਹਦਾ ਅਸਰ ਨਾ ਹੋਵੇ ਅਤੇ ਜੇ ਬਾਅਦ 'ਚ ਗਾਉਣਾ ਤਾਂ ਐਸਾ ਗਾਓ ਕਿ ਜਿਹੜਾ ਪਹਿਲਾਂ ਗਾ ਕੇ ਗਿਆ ਉਹਦਾ ਅਸਰ ਨਾ ਰਹੇ
है ना ते इस कुड़ी ने ओही काम कीता ऐसा गाना गाया सानू सारा कुछ ही भुलाता जी रहती है मालिक और तरक्की दे थैंक यू सर थैंक यू लो जी आज ते आगाज भी बहुत अच्छा सी शबनम ते अंजाम क्या बात है क्या बात थैंक यू सर सर लो जी ਸਾਡੀਆਂ ਤਾਂ ਦੁਆਵਾਂ ਹੀ ਆ ਜੀ ਆਪਣੀ ਬੱਚੀ ਲਈ ਜਿਹੜੀ ਆਵਾਜ਼ ਆ ਉਹ ਪਰਮਾਤਮਾ ਬਖਸ਼ਦਾ ਇਹਨੂੰ ਜਿਹੜੀ ਟੋਨ ਮਿਲੀ ਆ ਨਾ ਅਤੇ ਗੱਲ ਤੇਰੇ ਬਾਰੇ ਕਰਦੇ ਸੀ ਅਸੀਂ ਉਹ ਕਹਿੰਦੇ ਵੀ ਕਦੇ ਕਦੇ ਨਾ ਉਹ ਖਰਾਸ਼ ਜਿਹੜੀ ਆਉਂਦੀ ਹੈ ਉਹ ਖਾਸੀਅਤ ਹੈ ਤੇਰੀ ਆਵਾਜ਼ ਦੀ ਉਹ ਦੋਸ਼ ਨਹੀਂ ਹੈਗਾ ਉਹ ਗੁਣ ਆ ਉਹ ਤੁਹਾਨੂੰ ਬਾਕੀਆਂ ਤੋਂ ਵੱਖਰੇ ਕਰਦਾ ਆ ਅਤੇ ਜਿਹੜਾ ਆਵਾਜ਼ 'ਚ ਠਹਿਰਾਓ ਆ ਡੂੰਘਾਈ ਆ ਤੁਹਾਡੀ ਆਵਾਜ਼ ਦੇ ਵਿੱਚ ਉਹ ਪਰਮਾਤਮਾ ਕਿਸੇ ਕਿਸੇ ਨੂੰ ਹੀ ਬਖਸ਼ਦਾ ਬਹੁਤ ਤਰੱਕੀਆਂ ਕਰੋ ਮਿਹਨਤ ਕਰੋ ਦੁਆਵਾਂ ਸਾਡੀਆਂ ਤੁਹਾਡੀਆਂ ਵਾਹ ਜੀ ਵਾਹ ਮੈਂ ਛੋਟੀ ਜਿਹੀ ਗੱਲ ਇੱਕ ਐਡ ਕਰਨੀ ਚਾਹੁੰਦਾ ਕਿ ਸਿੰਗਰਸ ਕੋਈ ਵੀ ਦੁਨੀਆ 'ਚ ਕਿਤੇ ਵੀ ਮਿਊਜ਼ੀਸ਼ੀਅਨਸ ਜਿਹੜੇ ਆ ਨਾ ਉਹਨਾਂ ਦੀ ਉਡਾਨ ਸਿੰਗਰ ਦੀ ਮਿਊਜ਼ੀਸ਼ੀਅਨਸ ਦੇ ਨਾਲ ਹੀ ਹੁੰਦੀ ਆ ਬਹੁਤ ਅੱਛਾ ਪਲੇ ਕੀਤਾ ਵੈਰੀ ਗੁੱਡ ਥੈਂਕ ਯੂ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਕੋਲ ਸਿੰਗਰਸ ਬੱਚਿਆਂ ਦੀ ਔਰ ਮਿਊਜ਼ੀਸ਼ੀਅਨ ਦੀ ਬਹੁਤ ਵਧੀਆ ਟੀਮ ਹੈ ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਕਿ ਤੁਸੀਂ ਬੱਚਿਆਂ ਨੂੰ ਗਵਾਉਣ ਦੇ ਵਿੱਚ ਇੰਨਾ ਵਧੀਆ ਗਵਾਉਣ 'ਚ ਮੇਰਾ ਸਾਥ ਦਿੰਦੇ ਹੋ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਸੋ ਮਚ ਸਾਰਿਆਂ ਦਾ